अकाल चैनल नू सब्सक्राइब करो, नवी वीडियोस दी नोटिफिकेशन दे ले, बेल आइकन नू क्लिक करना ना भूलना। बोले सोने हाल सास भी अकाल। अकाल चैनल देख रहे सारे दोस्तों का स्वागत है। मैं तुहाडा अपना हनुमान सिंह लेके हाजिर जी, खास प्रोग्राम हरियाणा च सरदारी। दोस्तों अज लोहगढ़ के उपर गल करांगे। बहुत एपीसोड असी इस लोहगढ़ की धरती उपर किते ने, सिख कैपिटल पर किते ने, किवें किवें इत्थे टीम पहुंची, कौन चेयरमैन ने, कौन सर स्कॉलर ने, किहो जिहा इतिहास इत्थे द्वारा स्थापित किया गया, किवें सानूं प्राप्त होया। परंतु अज असी वो गल करांगे लोहगढ़ का, जदों तुसीं बूआ खोल के अंदर प्रवेश किया, असी तो भाव लोहगढ़ दी उस टीम ने जिन्हां दे अंदर जज्बा सी कि असी मानता सामने वो चीज़ पेश करनी है जिहड़ी किते ना किते इस दुनिया दे विच है, इस धरती ते है, परंतु अजे तक इत्थे किसी ने पहुँच नहीं की। निशान साहब एक लगे सी, निशान साहब दूजा भी लग्या सी, परंतु यह नहीं पता लग रहा सी कि बाबा बंदा सिंह बहादुर के समय का निशान साहब है। दो पहाड़ियां प्रचलित इतिहास दे बोल रही सन, दो पहाड़ियों में कभी भी राजधानी एस्टैबलिश नहीं की जाती। एक पास असी गल कर रहे हैं सिख राजधानी की, तो दो पहाड़ियों की गल जचती नहीं। सो की है राजधानी, किहो जे सोर्सिस अंदर मिले, किहो जे चिन्ह, किहो जे निशानियां मिली अंदर, अज लोहगढ़ के अंदरों की कुछ प्राप्त होया ता जो अज लोहगढ़ के उपर एस्टैबलिशमेंट होनी शुरू हो चुकी है। लोग बड़ी जल्दी कायनात के विच दूर दुराडे वसदी संगत इस धरती ते आके सिजदा करेगी, अपने आप नूं माण महसूस करेगी कि साडी कौम की इन्नी वड्डी विरासत है। सो अज गल करांगे लोहगढ़ के अंदर की कुछ प्राप्त होया उस टीम नूं जिन्होंने अपनी पूरी जिंदगी समर्पित कर दी है कि असी सिख कैपिटल नूं मानता सामने पेश करना है। जी हाँ दोस्तों, उस टीम के साडे सत्कारयोग पतवंते सज्जन बड़िया प्यारिया शख्सियतां सरदार गुरविंदर सिंह अते सरदार गगनदीप सिंह अज मेरे स्टूडियो में मौजूद ने, ते आओ गलबात दा सिलसिला शुरू करते हैं। सिंह साहब तुहाडा दोहां दा स्वागत जी, फतेह अज करते हैं। वाहिगुरू जी का खालसा, वाहिगुरू जी की फतेह। गगनदीप सिंह जी, तुसीं बकायदा एक निठ के, ते सरदार गुरविंदर सिंह जी तुसीं बकायदा अपनी जिम्मेवारी नहीं समझी, सगों एक प्रण लिता कि जो अंदर है राजधानी विच वो मानता सामने जाना चाहिए। हालांकि कार्ज किसे दा सी, ड्यूटी किसे दी सीगी, परंतु एक बतौर सिख होने के नाते तुसीं यह चाहिया कि गुरु नानक का फलसफा इत्थे सीमित ना रहे, गुरु नानक साहब का जो सिद्धांत सी केवल बंदा सिंह बहादुर तक सीमित ना रहे, जो बाबा बंदा सिंह बहादुर ने गुरु नानक साहब की असीस नाल एस्टैबलिश किया वो मानता सामने जाना चाहिए। की कुछ मिले लोहगढ़ की धरती से जो तुसीं अंदर खोज करनी शुरू की जो तुसीं अंदर प्रवेश किया? गुफा मिली ने, सानू उत्थे काफी विच मोर्चे मिले ने, सानू काफी उत्थे वड्डी वड्डी बैरक्स मिलियां ने, बहुत ज्यादा डिटेल है। और साडे गगन जी ने तां एक एक चीज नूं पिरो के अपने कोल रखिया होया है, एविडेंस दे रूप विच रखिया होया है। और जदों असीं उहनां फोटोआं नूं बार बार देखने आ, इस तरह महसूस हुंदा है कि असीं उस लोहगढ़ दे अंदर विचर कर रहे हैं। कितने कितने मोटे लेंटर वाले बिल्डिंगां उत्थे अज भी मौजूद ने, और मैं हैरान हाँ कि एड्डी वड्डी मिलटरी दी बेस जिहनूं कहिंदे ने, ਇਹ ਮਿਲਟਰੀ ਬੇਸ ਨੂੰ ਕਿਸਨੇ ਐਸ਼ਗਾਹ ਕਹਿ ਦਿੱਤਾ? ਮੈਂ ਤੇ ਇਸ ਗੱਲ ਤੇ ਹੈਰਾਨ ਹਾਂ ਉਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਮੂੰਹ 'ਚ ਇਹ ਲਫ਼ਜ਼ ਲਿਖ ਕਿਵੇਂ ਦਿੱਤਾ, ਜਾਂ ਕਹਿ ਕਿਵੇਂ ਦਿੱਤਾ, ਜਾਂ ਇਹ ਗੱਲ ਸੋਚ ਕਿਵੇਂ ਲਈ ਕਿ ਸ਼ਾਹਜਹਾਂ ਦੀ ਐਸ਼ਗਾਹ ਹੈ? ਐਸ਼ਗਾਹ 'ਚ ਗੁਫਾਵਾਂ ਹੋਣਗੀਆਂ, ਐਸ਼ਗਾਹ 'ਚ ਬੈਰਕਾਂ ਹੋਣਗੀਆਂ, ਐਸ਼ਗਾਹ 'ਚ ਮੋਰਚੇ ਹੋਣਗੇ, ਐਸ਼ਗਾਹ 7200 ਏਕੜ 'ਚ ਹੋਏਗੀ। ਮੈਂ ਤਾਂ ਆਪਣੇ ਵੀਰ ਗਗਨ ਬੜਾ ਵੱਡਾ ਇੱਕ ਸਵਾਲ ਸਾਡੇ ਸਾਹਮਣੇ ਖੜਾ ਹੈ ਬੜਾ। ਮੈਂ ਤਾਂ ਗਗਨ ਜੀ ਨੂੰ ਕਹਾਂਗਾ ਕਿ ਉਹ ਬਿਊਰੋਵਾਰ ਤੁਹਾਨੂੰ ਇੱਕ ਇੱਕ ਆਈਟਮ ਦੱਸਣ ਉੱਥੇ ਕੀ ਮਿਲਿਆ ਹੈ, ਔਰ ਪੂਰਾ ਚਾਨਣ ਪਾਉਣ ਕਿ ਇਸ ਮਾਨਵਤਾ ਨੂੰ, ਇਸ ਸਾਰੀ ਕੌਮ ਨੂੰ ਹੱਕ ਹੈ ਜਾਣਨ ਦਾ ਕਿ ਸਾਨੂੰ ਲੋਹਗੜ ਕੀ ਮਿਲਿਆ। ਔਰ ਅਸੀਂ ਤਾਂ ਉਸ ਦਿਨ ਨੂੰ ਵੀ ਯਾਦ ਕਰਦੇ ਹਾਂ ਜਦੋਂ ਅਸੀਂ ਵਿਚਰ ਰਹੇ ਸੀ ਔਰ ਸਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਰਹੀਆਂ ਸਨ, ਅਤੇ ਜਦੋਂ ਅਸੀਂ ਕੁਛ ਹਿਸਟੋਰੀਅਨ ਨਾਲ ਇੰਡੀਆ ਅਬਾਊਟ ਹਰ ਜਗ੍ਹਾ ਬਾਹਰ ਗੱਲ ਕਰ ਰਹੇ ਸਨ, ਅਤੇ ਸਾਨੂੰ ਇੱਕ ਵਿਦੇਸ਼ੀ ਹਿਸਟੋਰੀਅਨ ਨੇ ਇਹ ਗੱਲ ਵਿਸ਼ੇਸ਼ ਤੌਰ 'ਤੇ ਕਹੀ, ਕਹਿੰਦਾ ਵੀ ਜੋ ਤੁਸੀਂ ਕੰਮ ਕਰ ਰਹੇ ਹੋ ਇਸ ਕੰਮ ਦੇ ਦੌਰਾਨ ਐਵੀਡੈਂਸ ਦੇ ਉੱਪਰ ਵਿਸ਼ੇਸ਼ ਖਿਆਲ ਰੱਖਣਾ। ਮੈਂ ਤੁਹਾਨੂੰ ਇਸ ਗੱਲ ਪੁੱਛਣਾ ਚਾਹੁੰਦਾ ਸੀ, ਤੁਸੀਂ ਦੀਵਾਰਾਂ ਦੀ ਗੱਲ ਕੀਤੀ ਹੈ, ਬਰੈਕਾਂ ਦੀ ਗੱਲ ਕੀਤੀ ਹੈ, ਗੁਫਾਵਾਂ ਦੀ ਗੱਲ ਕੀਤੀ ਹੈ, ਕਿਉਂਕਿ ਸਾਡੇ ਕੋਲ ਐਵੀਡੈਂਸ ਇੰਨੇ ਕੁ ਸੋਲਿਡ ਹੋਣੇ ਚਾਹੀਦੇ ਕਿ ਉਹਨਾਂ 'ਤੇ ਕੋਈ ਕਿੰਤੂ ਪਰੰਤੂ ਨਾ ਕਰ ਸਕੇ।
ਤੁਸੀਂ ਕਿਹੜਾ ਮਾਪਦੰਡ ਯੂਜ਼ ਕੀਤਾ, ਕਿਹੜਾ ਯੰਤਰ ਯੂਜ਼ ਕੀਤਾ ਕਿ ਇਹ ਉਸ ਸਮੇਂ ਦਾ ਹੈ? ਗੁਫਾਵਾਂ ਦੀ ਗੱਲ ਕੀਤੀ ਹੈ, ਦੀਵਾਰਾਂ ਦੀ ਗੱਲ ਕੀਤੀ ਹੈ, ਲੈਂਟਰ ਦੀ ਗੱਲ ਕੀਤੀ ਹੈ, ਕੀ ਸੱਚਮੁੱਚ ਜਿਹੜੇ ਸਾਡੇ ਐਵੀਡੈਂਸ ਨੇ ਕਿ ਤੁਹਾਡੇ ਕੋਲ ਮਾਪਦੰਡ ਹੈ ਵੀ ਬਿਲਕੁਲ ਸੱਚ ਸਾਬਤ ਕਰ ਸਕਦੇ ਹੋ? ਬਿਲਕੁਲ ਕਰ ਸਕਦੇ ਹਾਂ। ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਉਸ ਨੂੰ ਕਿਸੇ ਜਿਵੇਂ ਅਸੀਂ ਬਾਗ 'ਚ ਘੁੰਮਣ ਚਾਹੀਦਾ ਅਤੇ ਸਾਡੀ ਨਾ ਨਜ਼ਰ ਹੁੰਦੀ ਉਹਦੀ ਮਨਮੋਹਕ ਰੂਪ ਦੇ ਉੱਪਰ। ਬਿਲਕੁਲ, ਅਸੀਂ ਕਿਸੇ ਫਿਲਮ ਨੂੰ ਦੇਖਣ ਜਾਂਦੇ ਹਾਂ ਤਾਂ ਸਾਡਾ ਨਾ ਇਹ ਧਿਆਨ ਨਹੀਂ ਹੁੰਦਾ ਕਿ ਪਿੱਛੇ ਦਾ ਸੈੱਟ ਬਣਿਆ ਹੋਇਆ, ਉਹ ਕਿਸ ਚੀਜ਼ ਦਾ ਬਣਿਆ ਹੋਇਆ। ਲੇਕਿਨ ਇੱਥੇ ਸਾਡਾ ਧਿਆਨ ਇਹ ਸੀ ਕਿ ਇਹ ਵੱਟੇ ਉੱਤੇ ਵੱਟਾ ਕਿਵੇਂ ਰੱਖਿਆ ਗਿਆ, ਇਹ ਇੱਕ ਪੱਥਰ ਦੂਸਰੇ ਪੱਥਰ ਨਾਲ ਕਿਵੇਂ ਜੁੜਿਆ ਹੈ, ਕਿਵੇਂ ਜੁੜਿਆ, ਇਹਨਾਂ ਸਾਰਿਆਂ ਦੀ ਕਟਿੰਗ ਐਜ ਕਿਸ ਤਰ੍ਹਾਂ ਨੇ, ਕਿਆ ਕਿਆ ਸਮਾਨਤਾ ਹੈ, ਪੱਥਰ ਹੈ ਤੇ ਉਹ ਪੱਥਰ ਕਿਸ ਇਲਾਕੇ ਦਾ ਜੀ, ਉਹ ਘੜਿਆ ਪੱਥਰ ਹੈ, ਯਾਨੀ ਕਿ ਪੂਰੀ ਤਹਿ ਤੱਕ ਤੁਸੀਂ ਜਾ ਕੇ ਅੰਦਰ। ਸਾਡੀ ਸੋਚ ਹੀ ਉਸ ਵਕਤ ਸਾਇੰਟਿਫਿਕ ਹੋ ਗਈ ਜਦੋਂ ਸਾਨੂੰ ਇਹ ਮਾਪਦੰਡ ਮਿਲ ਗਏ ਕਿ ਜੋ ਵੀ ਚੀਜ਼ ਮਿਲ ਰਹੀ ਹੈ ਉਸ ਨੂੰ ਤੁਸੀਂ ਸਾਇੰਟਿਫਿਕ ਦ੍ਰਿਸ਼ਟੀ ਨਾਲ ਦੇਖਣਾ, ਉਹਨੂੰ ਤੁਸੀਂ ਐਵੀਡੈਂਸ ਦੇ ਰੂਪ ਵਿੱਚ ਦੇਖਣਾ। ਕਵਿਤਾ ਸਿੰਘ, ਮੈਂ ਤੁਹਾਡੇ ਵੱਲ ਆਉਣਾ ਚਾਹਾਂਗਾ, ਸ਼ੁਰੂਆਤ ਅੱਜ ਕਿਵੇਂ ਕਰੋਗੇ? ਜੀ ਦੇਖੋ, ਐਸਾ ਹੈ ਕਿ ਮੈਂ ਤੁਹਾਨੂੰ ਪਹਿਲੇ ਦੱਸਦਾ ਕਿ ਬੀਇੰਗ ਆਫੀਸਰ ਅਸੀਂ ਕੋਈ ਵੀ ਕੰਮ ਕਰਦੇ ਹਾਂ ਉਹਨੂੰ ਐਵੀਡੈਂਸ ਕਲੈਕਸ਼ਨ ਦੇ ਨਾਲ ਨਾਲ ਇਨਵੈਸਟੀਗੇਸ਼ਨ ਦਾ ਰੂਪ ਵੀ ਦਿੱਤਾ। ਬਿਲਕੁਲ ਜੀ, ਇਨਵੈਸਟੀਗੇਸ਼ਨ ਉਹੀ ਸਕਸੈਸਫੁਲ ਹੈ ਜੋ ਇੱਕ ਐਵੀਡੈਂਸ ਨੂੰ ਦੂਸਰੇ ਐਵੀਡੈਂਸ ਨਾਲ ਜੋੜ ਸਕੇ। ਬਿਲਕੁਲ, ਔਰ ਜੇ ਇੱਕ ਐਵੀਡੈਂਸ ਦੂਸਰੇ ਐਵੀਡੈਂਸ ਨਾਲ ਨਹੀਂ ਜੁੜਦਾ ਤਾਂ ਮੁਜਰਿਮ ਬਰੀ ਹੋ ਜਾਂਦਾ, ਇੱਕ ਸਿੰਪਲ ਫਾਰਮੂਲਾ। ਬਿਲਕੁਲ, ਅਸੀਂ ਸ਼ੁਰੂ ਕਰਦੇ ਹਾਂ ਜੀ। ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਸਿੱਕੇ ਦੇ ਪਿੱਛੇ ਲਿਖਿਆ, ਜੰਨਤ ਵਰਗੀ ਥਾਂ ਭਾਗਾਂ ਵਾਲਾ ਸ਼ਹਿਰ ਖਾਲਸਾ ਤਖ਼ਤ ਤੋਂ ਸਿੱਕੇ ਜਾਰੀ ਹੋਏ। ਹੁਣ ਜੰਨਤ ਵਰਗੀ ਥਾਂ, ਜਗ੍ਹਾ ਬੜੀ ਸੋਹਣੀ ਹੈ, ਬਹੁਤ ਬਿਊਟੀਫੁੱਲੀ, ਈਕੋ ਟੂਰਿਜ਼ਮ ਦਾ ਬੜਾ ਸਕੋਪ ਹੈ, ਬਹੁਤ ਸੁੰਦਰ ਬਨਸਪਤੀ ਹੈ ਉੱਥੇ, ਭਾਗਾਂ ਵਾਲਾ ਸ਼ਹਿਰ। ਹੁਣ ਸ਼ਹਿਰ ਇੱਕ ਦੋ ਏਕੜ 'ਚ ਨਹੀਂ ਵੱਸ ਰਿਹਾ, ਹੁਣ ਸ਼ਹਿਰ ਦੀ ਗੱਲ ਇਹ ਹੈ ਕਿ ਸ਼ਹਿਰ ਨੇੜੇ ਮੋਰਚਾਬੰਦੀ ਨਹੀਂ ਹੋ ਸਕਦੀ, ਗੁਫਾਫਾਂ ਨਹੀਂ ਹੋ ਸਕਦੀਆਂ, ਠੀਕ ਹੈ, ਸ਼ਹਿਰ ਸਿਰਫ ਲੜਾਈ ਦਾ ਮੈਦਾਨ ਨਹੀਂ ਹੋ ਸਕਦਾ। ਬਿਲਕੁਲ ਜੀ, ਸ਼ਹਿਰ 'ਚ ਹੋਰ ਵੀ ਸੁਵਿਧਾ ਉਪਲਬਧ ਨੇ, ਸ਼ਹਿਰ ਇੱਕ ਵਪਾਰੀ ਕੇਂਦਰ ਵੀ ਹੋ ਸਕਦਾ, ਠੀਕ ਹੈ, ਔਰ ਸ਼ਹਿਰ ਦਾ ਵੱਡਾ ਏਰੀਆ ਵੀ ਹੋਏਗਾ। ਜੇ ਸ਼ਬਦ ਹੀ ਸ਼ਹਿਰ ਆ ਗਿਆ ਤਾਂ ਸ਼ਹਿਰ ਆ ਗਿਆ, ਠੀਕ ਹੈ ਨਾ ਜੀ, ਕੋਈ ਪਿੰਡ ਨਹੀਂ ਵਰਤਿਆ, ਕੋਈ ਪਹਾੜੀ ਨਹੀਂ ਵਰਤੀ, ਕੋਈ ਛੋਟੇ ਮੋਟੇ ਕਿਲਾ ਨਹੀਂ ਵਰਤਿਆ, ਕੋਈ ਰੰਗ ਮਹਿਲ ਨਹੀਂ ਵਰਤਿਆ, ਉਹਨਾਂ ਨੇ ਸ਼ਹਿਰ ਵਰਤਿਆ। ਹੁਣ ਜੇ ਸ਼ਹਿਰ ਸੀਗਾ, ਜਿੱਦਾਂ ਮੈਂ ਤੁਹਾਨੂੰ ਪਿਛਲੇ ਵੀ ਐਪੀਸੋਡ ਦੱਸ ਸੀਗਾ ਵੀ 10,000 ਏਕੜ ਦੇ ਵਿੱਚ ਆਰਕਿਓਲੋਜੀਕਲ ਐਵੀਡੈਂਸਿਸ ਪਈਆਂ ਹੋਈਆਂ। ਹੁਣ ਗੱਲ ਕੀ ਹੈ ਕਿ ਜੇ ਇੱਥੇ 10,000 ਏਕੜ 'ਚ ਲੋਕ ਰਹਿੰਦੇ ਨੇ, ਚਾਹੇ 1,00,000 ਨੇ, ਚਾਹੇ 2,00,000 ਨੇ, ਚਾਹੇ ਘੱਟ ਹੈ ਪਾਪੂਲੇਸ਼ਨ, ਸਭ ਤੋਂ ਪਹਿਲੇ ਪਾਪੂਲੇਸ਼ਨ ਦੀ ਰਿਕੁਆਇਰਮੈਂਟ ਕੀ ਹੈ? ਸਭ ਤੋਂ ਪਹਿਲੇ ਪਾਪੂਲੇਸ਼ਨ ਦੀ ਰਿਕੁਆਇਰਮੈਂਟ ਹੈ ਵਾਟਰ, ਸਭ ਤੋਂ ਪਹਿਲੇ ਉਹਨਾਂ ਨੂੰ ਪੀਣ ਵਾਸਤੇ ਪਾਣੀ ਚਾਹੀਦਾ। ਬਿਲਕੁਲ ਜੀ, ਠੀਕ ਹੈ ਨਾ ਜੀ। ਹੁਣ ਜਦੋਂ ਮੇਰੀ ਇਨਵੈਸਟੀਗੇਸ਼ਨ 'ਚ ਇਹ ਹੈ ਕਿ ਜੇ ਐਡੀ ਆਪਣੀ ਸਭ ਤੋਂ ਪਹਿਲੇ ਅਸੀਂ ਕੋਈ ਨਵੀਂ ਕਲੋਨੀ ਵਸਾਉਂਦੇ ਹਾਂ, ਸਭ ਤੋਂ ਪਹਿਲਾਂ ਵੀ ਪੀਣ ਦਾ ਪਾਣੀ ਕਿੱਥੋਂ ਆਏਗਾ? ਅਤੇ ਉੱਥੋਂ ਜਦੋਂ ਚੈੱਕ ਕਰਨਾ ਸ਼ੁਰੂ ਕੀਤਾ ਤਾਂ ਸਾਨੂੰ ਉੱਥੇ ਸਭ ਤੋਂ ਪਹਿਲੇ ਜੋ ਐਵੀਡੈਂਸਿਸ ਮਿਲੇ ਕਿ ਉਹਨਾਂ ਵਿੱਚ ਅੰਦਰ ਹਜ਼ਾਰਾਂ ਦੇ ਤਾਦਾਦ ਨਾਲ ਡੈਮ ਬਣੇ ਹੋਏ ਨੇ। ਉਹ ਫਿਰ ਅਗਲੀ ਮੈਂ ਗੱਲ ਇਸ ਕਰਕੇ ਆ ਰਿਹਾ ਕਿ ਉਹ ਡੈਮ ਕਿਉਂ ਮਿਲੇ ਔਰ ਦੁਬਾਰਾ ਨੀਵਾਂ ਲਾਸਟ ਕਿਉਂ ਨਹੀਂ ਮਿਲੀਆਂ, ਜਾਂ ਨੀਵਾਂ ਨੇ ਬਹੁਤ ਬੁਰੀ ਹਾਲਤ ਨੇ ਔਰ ਡੈਮ ਇੰਟੈਕਟ ਕਿਉਂ ਪਏ ਨੇ? ਅਤੇ ਮੈਂ ਉੱਥੇ ਫਿਰ ਪੁੱਛਦੇ ਇਸ ਇਨਵੈਸਟੀਗੇਸ਼ਨ 'ਚ ਆਇਆ, ਤਾਂ ਜਿਹੜੇ ਮੁਸਲਮਾਨ ਵੀਰ ਸੀਗੇ ਜਾਂ ਮੁਸਲਮਾਨ ਜਿਹੜੇ ਮੁਗਲ ਉਹਨੂੰ ਤੋੜ ਰਹੇ ਸੀਗੇ ਬੇਸਿਕਲੀ, ਉਹ ਇਸ ਜਗ੍ਹਾ ਨੂੰ ਕਹਿੰਦੇ ਖਵਾਜਾ, ਪਾਣੀ ਪੀਣ ਦੀ ਜਗ੍ਹਾ ਨੂੰ ਕਹਿੰਦੇ ਖਵਾਜਾ, ਖਵਾਜਾ ਅਤੇ ਖਵਾਜਾ ਦੇ ਡੋਂਟ ਡਿਮੋਲਿਸ਼ ਖਵਾਜਾਸ, ਉਹਨਾਂ ਵਾਸਤੇ ਉਹ ਜਗ੍ਹਾ ਹੈਗੀ ਹੈ ਹੋਲੀ। ਅਤੇ ਗ੍ਰੈਜੂਅਲੀ ਕੀ ਹੋਇਆ, ਇਸੀ ਤਰ੍ਹਾਂ ਸਾਨੂੰ ਇਸ ਫੋਰਟ ਦੇ ਆਲੇ ਦੁਆਲੇ ਵੈਲਸ ਮਿਲੇ ਔਰ ਵੈਲਸ ਲੱਖੀ ਸ਼ਾਹ ਵੰਜਾਰੇ ਦੀਆਂ ਪਲੇਟਾਂ ਮਿਲੀਆਂ ਵਿੱਚ ਲੱਗੀਆਂ ਹੋਈਆਂ। ਇਸ ਤੋਂ ਬਾਅਦ ਥੋੜ੍ਹਾ ਮੈਂ ਤੁਹਾਨੂੰ, ਤੁਸੀਂ ਆਖਿਆ ਲੱਖੀ ਸ਼ਾਹ ਵੰਜਾਰੇ ਦੀਆਂ, ਤੁਸੀਂ ਕਿਵੇਂ ਪ੍ਰਮਾਣਿਤ ਕਰ ਸਕਦੇ ਲੱਖੀ ਸ਼ਾਹ ਵੰਜਾਰੇ? ਸਰ ਲੱਖੀ ਸ਼ਾਹ, ਭਾਈ ਲੱਖੀ ਰਾਏ ਵੰਜਾਰੇ ਜੀ ਦੇ ਪਲੇਟਸ ਲੱਗੀਆਂ ਔਰ ਵਿੱਚ ਲਿਖਿਆ ਭਾਈ ਲੱਖੀ ਰਾਏ ਵੰਜਾਰਾ, ਰੈਵਨਿਊ ਰਿਕਾਰਡ ਸੀ ਵੀ ਕਈ ਜਗ੍ਹਾ ਉਹਨਾਂ ਦੀ ਐਂਟਰੀ, ਗਜ਼ਟੀਅਰ ਇੰਪੀਰੀਅਲ ਗਜ਼ਟੀਅਰ 'ਚ ਉਹਨਾਂ ਦੀ ਐਂਟਰੀ, ਯਾਨੀ ਕਿ ਤੁਸੀਂ ਪਿੱਛੇ ਪੜਤਾਲ ਕੀਤੀ ਉਹਨਾਂ, ਪੜਤਾਲ ਕੀਤੀ। ਬਿਲਕੁਲ, ਮੈਂ 250 ਸਾਲ ਪੁਰਾਣਾ ਰੈਵਨਿਊ ਰਿਕਾਰਡ ਕੱਢਿਆ, 250 ਸਾਲ ਪੁਰਾਣਾ ਰੈਵਨਿਊ ਰਿਕਾਰਡ 'ਚ ਐਂਟਰੀ ਮਿਲੀ ਹੈ। ਕਿਉਂਕਿ ਮੈਂ ਤੁਹਾਨੂੰ ਇਹ ਤਾਂ ਸਵਾਲ ਕੀਤਾ ਕਿਉਂਕਿ ਸਾਡੇ ਸ਼ੋਅ ਨੂੰ ਦੇਖ ਕੇ ਪਬਲਿਕ ਨੇ ਸਾਨੂੰ ਸਵਾਲ ਕਰਨਾ ਹੈ ਵੀ ਜਿਹੜੀ ਗੱਲ ਤੁਸੀਂ ਸ਼ੋਅ ਵਿੱਚ ਬੈਠ ਕੇ ਕੀਤੀ ਹੈ, ਲੱਖੀ ਸ਼ਾਹ ਵੰਜਾਰਾ ਦਿੱਲੀ ਤੱਕ ਮਸ਼ਹੂਰ ਹੈ, ਲੱਖੀ ਸ਼ਾਹ ਵੰਜਾਰਾ ਦਿੱਲੀ 'ਚ ਨਾਮ ਪ੍ਰਚਲਿਤ ਹੈ, ਰਕਾਬਗੰਜ, ਪਰੰਤੂ ਕਿਤੇ ਪਰਤ ਕੇ ਲੱਖੀ ਸ਼ਾਹ ਵੰਜਾਰਾ ਦਾ ਨਾਮ ਨਹੀਂ ਆਇਆ। ਇਹ ਸਾਡੀ ਨਲਾਇਕੀ ਕਹਿ ਸਕਦੇ ਹਾਂ ਜਾਂ ਸਾਡੇ ਇਤਿਹਾਸਕ ਇਤਿਹਾਸਕਾਰਾਂ ਦੀ ਨਲਾਇਕੀ ਕਹਿ ਸਕਦੇ ਹਾਂ, ਅਸੀਂ ਲੱਖੀ ਸ਼ਾਹ ਵੰਜਾਰਾ ਨੂੰ ਕੇਵਲ ਰਕਾਬਗੰਜ ਤੱਕ ਸੀਮਤ ਰੱਖਿਆ, ਹਾਲਾਂਕਿ ਉਹਦੀ ਕੀ ਦੇਣ ਹੈ ਇਹਦੇ ਬਾਰੇ ਤੁਸੀਂ ਅੱਜ ਪਹਿਲੀ ਵਾਰ ਜ਼ਿਕਰ ਕਰ ਰਹੇ ਹੋ। ਜੀ, ਭਾਈ ਲੱਖੀ ਰਾਏ ਵੰਜਾਰਾ ਜੀ, ਜੇ ਮੈਂ ਤੁਹਾਨੂੰ ਉਹਨਾਂ ਦਾ ਦੱਸਣਾ ਚਾਹੀਏ, ਅਤੇ ਜੇ ਅਸੀਂ ਮੈਰਿਟ ਲਿਸਟ ਸਿੱਖਾਂ ਦੀ ਤਿਆਰ ਕਰੀਏ ਨਾ ਜੀ, ਜੀ ਗੁਰੂ ਦੇ ਸਿੱਖਾਂ ਦੀ ਮੈਰਿਟ ਲਿਸਟ ਤਿਆਰ ਕਰੀਏ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਨੰਬਰ 1 'ਤੇ ਆਉਣਗੇ ਲੱਖੀ ਸ਼ਾਹ ਵੰਜਾਰਾ। ਔਰ ਭਾਈ ਲੱਖੀ ਰਾਏ ਵੰਜਾਰਾ ਜੀ ਦੀ ਜੋ ਕੌਮ ਵਾਸਤੇ ਕੁਰਬਾਨੀ ਹੈ,
और जो उन्हों का जज्बा है और जो उन्होंने नीतियां ने वह कौम सानी मतलब वह देना दे ही नहीं सकता बिल्कुल। असं कहने दिल्ली तक सीमित है भाई लखी राय बंजारा जी, मैं थोड़ी गल ना सहमत इस करके नहीं, मैं केरला तक जाया और उत तक भाई लखी राय बंजारा नाम वजता है, हरियाणे के सारे पिंडों के ईवन जिते जाट पॉपुलेशन भी है वह भी लखी शाह बंजारे को याद करती है, यमुनानगर के ऐसा कोई पिंड नहीं जिसे लखी शाह बंजारे नाम ना वजदा, चाहे फोकलोर च एक लख बलदा नाल आंदा सी इत्थे व्यापार करता सीगा, चाहे अपना कुत्ता मार के पछताया, इस तरह दियां 10-20 स्टोरियां उत्थे प्रचलित है। पंजाब पाकिस्तान सेंट्रल समबड़ी वॉज टैलिंग कि सेंट्रल एशिया तक उहदियां ये भाई लखी राय बंजारे जी दियां ये हैगियां, महाराष्ट्र बहुत कुछ होना, कई पिंडा दा नाम है गढ़ी वंजारा, गढ़ी यू अंडरस्टैंड फोर्ट बिल्कुल और वंजारा, और उस तो बाद कई प्रमाण सानू ऐसे मिले जो साडे परशियन सोर्सिस भी सीगे ते साडे अपने राजस्थानी चिट्ठियां च भी मिले कि इन्हां इलाकों के जो मेन वसीक ने वह वंजारे सिख ने, और इस तो अलावा जो सब तो इंपोर्टेंट एविडेंस जो मेरे वीर जी पहले दस चुके ने, दवारा मिलिया जी, दवारा के चक्किया मिलिया, पांच साइज दियां इट्टां मिलिया, पोटरी मिली, उस तो बाद सानू जे जंग लड़ी जा रही है तो जंग लड़न वास्ते जां जंग दी तैयारी की गई है तो उत्थे सानू हथियारा बनाने दियां एविडेंसिस दो तीन फैक्ट्रियां तीन साइट्स जो आप आइडेंटिफाई की तीन साइट आइडेंटिफाई की जिथे वो हथियार बनते सीगे, और जो मेरा आइडिया ये है वो कल्ले सिर्फ खालसा राजधानी दे केवल इस तक सीमित नहीं सीगा भी खालसा राजधानी दे विच हथियार उन्हें सप्लाई करने ने, वो जिहड़े हो सकदा वो हथियार पेशवास नूं भी सप्लाई किए गए होण, वो उन्हां सारे राजां नूं सप्लाई किए गए होण कि जेड़े मुगलों के खिलाफ बगावत च खड़े हुए सीगे। इस तो बाद जे तुसी कई होर भी डीप स्टडी करो बंजारियां दी ते होर ट्राइब्स दी तो पता लगता है कि एक तो नामर्दी ट्राइब है एक बोतिया ट्राइब है, ये हथियारां ते अनाज के प्रति मतलब बदले बाटर सिस्टम चलता सीगा, एक घोड़े वंजारियां नूं दिंदे हुंदे सीगे, ते इस तरह का जो सिस्टम सी वंजारे ग्रेन्स लैके जा रहे ने जां हथियार लैके जा रहे ने, और जो वधिया चीजां जां घोड़े ने जां कोई होर व्यापारक संबंध कह सकदे आपां। और दूसरी गल जो मेरा आइडिया ये है कि यमुनानगर दे विच वंजारिया ने बहुत वड्डा ट्रेड सेंटर स्टैबलिश करता सीगा, क्यों जो किला है वो दसवंध नाल नहीं बनाया जा सकता बिल्कुल जी ठीक है, और किला दसवंध और इत्थे वड्डे ट्रेड सेंटर स्टैबलिश होए, तो जे तुसीं इन्हां वंजारियां दी होर स्टडी करिए भी इन्हां वंजारियां दा काम करन दा स्टाइल किदा है जां इह व्यापार करन दा स्टाइल किदा है, देखो इक्को ही बोली बोलदे ने जम्मू कश्मीर तो लैके कन्याकुमारी तक इक्को ही बोली है, वो बोली ना मैं गोर बोली लबानकी, जो उन्होंने लबानकी कह लो चाहे गोर बोली कह लो। दूसरी गल की है कि ये बहुत वड्डी इंफॉर्मेशन गैदर करके गुरु साहिबां तक पहुँचा भी रहे सीगे। तीसरी गल इन्हां च ये देखी है कि जो वंजारियां दा काम करन दा स्टाइल की है कि जिहड़ा वंजारियां दा जो टांडे दा मुखी है उहदा नाम हैगा नायक, जिहदा कबीर साहिब कहिंदे नायक एक वंजारे पांच, ते जिहड़ा नायक है नायक उस टांडे दा मालिक है, नायक उस टांडे दा सब कुछ है, तो नायक किस तरीके नाल काम करता है कि सपोज करो 1 लाख रुपए का व्यापार टांडे ने साल च कीता और उस टांडे दे विच एक आदमी को 10 बैलगाड़ियां एक आदमी को 20 बैलगाड़ियां, तो 50,000 रुपीज़ की डिस्ट्रीब्यूशन प्रपोर्शनेटली जो उन्हों का रिसोर्स वो रहते थे, और जो 50% जो पैसा सीगा वो नायक रुकता हुंदा सीगा वो इसलिए, और उस नायक कोल इन्ना पैसा हुंदा सीगा कि ये पैसा वंडन के बावजूद हर वंजारा भी खुश रहिंदा हुंदा, ट्रेडर भी खुश सीगा, तो नायक कोल भी एम्पल अमाउंट ऑफ पैसा हुंदा, जदों भी रिक्वायरमेंट किसी वंजारे नूं पैंदी सीगी वो डायरैक्ट पैसा अपने नायक कोल लै लैंदा सीगा, ते मेरा जो आइडिया है वो 50% जो पैसा है वो डायरैक्टली हिंदुस्तान के सारे टांडियां ने लोहगढ़ की उसारी वास्ते भेजता, ਯਾਨੀ ਕਿ ਦਸਵੰਧ ਰੂਪ ਵਿੱਚ ਕਹਿ ਸਕਦੇ ਆ ਫਿਰ ਪੂਰੀ ਕਲੈਕਸ਼ਨ ਕਹਿ ਸਕਦੇ ਆ ਆਪਾਂ। ਦਸਵੰਧ ਦਾ ਇੱਕ ਇਸ਼ੂ ਰਹਿ ਗਿਆ, ਦਸਵੰਧ ਦਾ ਜੋ ਕਲੈਕਸ਼ਨ ਰਹੇ ਵਪਾਰਿਕ ਕੇਂਦਰ ਇਸਟੈਬਲਿਸ਼ ਕਰਕੇ, ਕਿਉਂਕਿ ਐਡੀ ਵੱਡੀ ਜੇ ਤੁਸੀਂ ਇਸਟੈਬਲਿਸ਼ਮੈਂਟ ਕਰਨੀ ਹੈ, ਅਸੀਂ 10 ਮਰਲੇ ਦਾ ਮਕਾਨ ਬਣਾਉਣਾ ਹੋਏ ਨਾ ਜੀ, ਅਤੇ ਸਾਡੇ ਮਤਲਬ ਆਦਮੀ ਨੂੰ ਪਸੀਨਾ ਆ ਜਾਂਦਾ ਯਾਰ ਕਿੱਦਾਂ ਬਣਾਈਏ ਕਿੱਦਾਂ। ਅੱਜ ਤੋਂ 35-40 ਸਾਲ ਪਹਿਲੇ ਮੈਨੂੰ ਯਾਦ ਆ ਮੈਂ ਆਪਣੇ ਪਿੰਡ ਜਾਂਦਾ ਹੁੰਦਾ ਸੀਗਾ, ਉਸ ਟਾਈਮ ਵੀ ਲੋਕਾਂ ਦੇ ਕੱਚੇ ਮਕਾਨ ਹੁੰਦੇ ਸੀਗੇ,
ਤੇ ਉਸ ਟਾਈਮ ਪੱਕੇ ਚੂਨੇ ਤੇ ਇੱਟਾਂ ਦਾ ਤੇ ਪੱਥਰਾਂ ਦਾ ਮਕਾਨ ਬਣਾ ਦਿੱਤੇ ਗਏ, ਫੋਰਟੀਫਿਕੇਸ਼ਨ ਕਰ ਦਿੱਤੀ ਗਈ 800-300 ਸਾਲ ਪਹਿਲੇ। ਇਹਦਾ ਮਤਲਬ ਇਹਨਾਂ ਕੋਲ ਬਹੁਤ ਅਮੀਰ ਆਦਮੀ ਸੀਗੇ, ਪੂਰਾ ਸ਼ਹਿਰ ਐਸਟੈਬਲਿਸ਼ ਕਰਨਾ ਇੱਕ ਆਮ ਵਿਅਕਤੀ ਜਾਂ ਆਮ, ਤੁਸੀਂ ਇਹ ਕਹਿ ਸਕਦੇ ਹੋ ਕਿ 10% ਨਹੀਂ, ਲੱਕੀ ਸ਼ਾਹ ਬੰਜਾਰਾ ਜਾਂ ਲੱਕੀ ਰਾਏ ਬੰਜਾਰਾ ਜਿਵੇਂ ਉਹਦਾ ਨਾਮ ਸੀ, ਮੈਨੂੰ ਤਾਂ ਇਹ ਲੱਗਦਾ ਸ਼ਾਇਦ ਉਹ 100% ਆਪਣੀ ਆਮਦਨ ਇਸ ਪ੍ਰੋਜੈਕਟ ਤੇ ਹੀ ਲਗਾ ਰਿਹਾ ਸੀ। ਕੀ ਬਾਤ ਹੈ, ਉਹ ਕਿਵੇਂ ਆ ਰਹੀ ਸੀ ਉਹ ਤੁਹਾਨੂੰ ਦੱਸੀ ਬਰੀਕੀ ਚ। ਰਹੀ ਗੱਲ ਜਿਵੇਂ ਤੁਸੀਂ ਕਹਿ ਰਹੇ ਸੀ ਉੱਥੇ ਤੁਹਾਨੂੰ ਕੀ ਮਿਲਿਆ ਤੇ ਕੀ ਐਵੀਡੈਂਸ, ਵਾਕਈ ਜੇ ਸਾਨੂੰ ਪੱਥਰ ਮਿਲੇ ਉਹਨਾਂ ਦੇ ਸਾਈਜ਼ ਅਸੀਂ ਮਾਪਣ ਲੱਗ ਗਏ, ਇੱਟਾਂ ਮਿਲੀਆਂ ਉਹਨਾਂ ਦੇ ਤੁਹਾਨੂੰ ਦੱਸਿਆ 5 ਸਾਈਜ਼ ਮਿਲ ਗਏ ਜੀ। ਈਵਨ ਗਗਨ ਜੀ ਨੇ ਤਾਂ ਉਹ ਪੱਥਰ ਅਸੀਂ ਕਾਰਬਨ ਸਟੱਡੀ ਵਾਸਤੇ ਹੀ ਭੇਜੇ, ਉਹਨਾਂ ਪੱਥਰਾਂ ਦੀ ਲਾਈਫ ਚੈੱਕ ਕਰਨ ਵਾਸਤੇ ਜਿਹੜੀ ਉਹਦੇ ਉੱਪਰ ਕਾਰਬਨ ਜੰਮ ਜਾਂਦੀ ਹੈ, ਉਹ ਵੀ ਸਾਨੂੰ ਜਿਹੜੀ ਕਾਰਬਨ ਡੇਟਿੰਗ ਹੈ ਉਹ ਕਹਿ ਰਹੀ ਹੈ ਕਿ 300-350 ਸਾਲ ਤੱਕ ਇਹ ਵੈਰੀ ਕਰ ਸਕਦੀ ਹੈ। ਜਿਵੇਂ ਤੁਸੀਂ ਲੋਹਗੜ੍ਹ ਦੀ ਗੱਲ ਕੀਤੀ ਹੈ, ਤੁਸੀਂ ਨਿਸ਼ਾਨਦੇਹੀ ਕਰ ਦਿੱਤੀ ਕਿ ਇੱਥੋਂ ਲੈ ਕੇ ਇੱਥੇ ਤੱਕ ਰਾਜਧਾਨੀ ਸੀਗੀ, ਇੱਥੇ ਬਕਾਇਦਾ ਕਾਰਜ ਚੱਲ ਰਿਹਾ ਹੈ, ਮੈਪ ਡਰਾ ਕਰਤੇ ਨੇ ਔਰ ਪਿਛਲੇ ਦਿਨਾਂ ਉਹਦੀ ਬੁੱਕ ਵੀ ਪਬਲਿਸ਼ ਕਰਤੀ ਹੈ ਲੋਹਗੜ੍ਹ ਖਾਲਸਾ ਰਾਜਧਾਨੀ ਦੇ ਉੱਪਰ ਜੀ, ਔਰ ਸਾਰੇ ਮੈਪ ਉੱਚ ਅਟੈਚ ਕਰਤੇ ਹਨ। ਤੁਸੀਂ ਨਿਸ਼ਾਨਦੇਹੀ ਵੀ ਕਰ ਦਿੱਤੀ ਹੈ ਵੀ ਇੰਨੇ ਏਕੜ ਵਿੱਚ ਲੋਹਗੜ੍ਹ ਦੀ ਧਰਤੀ ਰਾਜਧਾਨੀ ਬਾਬਾ ਬੰਦਾ ਸਿੰਘ ਬਾਦਲ ਫੈਲੀ ਸੀਗੀ, ਜੇ ਆਉਣ ਵਾਲੇ ਸਮੇਂ 'ਚ ਹੋਰ ਖੋਜ ਕੀਤੀ ਗਈ ਕੀ ਸਥਾਨ ਵੱਧ ਸਕਦੇ ਨੇ ਕੀ ਰਾਜਧਾਨੀ, ਜੇ ਬਦਲਣਗੇ ਤਾਂ ਆਪਣੇ ਬੁੱਕ 'ਚ ਐਡੀਸ਼ਨ ਕਰਾਂਗੇ, ਉਹ ਜਿੰਨੀ ਅਸੀਂ ਕਰਤੀ ਹੈ ਜੀ ਉਨੀ ਤਾਂ ਚੀਜ਼ ਹੈ ਹੀ ਹੈ। ਹੋਰ ਇਸ ਤੋਂ ਇਲਾਵਾ ਇਸ ਥਾਂ ਤੇ ਕੀ ਕੁਝ ਮਿਲਿਆ, ਕਿਉਂਕਿ ਹਜੇ ਕਾਰਜ ਚੱਲ ਰਿਹਾ, ਖੁਦਾਈ ਵੀ ਹੋ ਰਹੀ ਹੈ, ਲੇਬਰ ਲੱਗੀ ਜਿਵੇਂ ਤੁਸੀਂ ਦੱਸ ਰਹੇ ਹੋ ਕਾਰਜ ਚੱਲ ਰਿਹਾ, ਕੀ ਹੋਰ ਵੀ ਕੁਝ ਮਿਲ ਰਿਹਾ ਮੌਜੂਦਾ ਸਮੇਂ ਵਿੱਚ? ਇੱਕ ਦਿਨ ਬੜਾ ਇੰਟਰਸਟਿੰਗਲੀ ਚੀਜ਼ ਮਿਲੀ ਕਿ ਮੈਨੂੰ ਇੱਕ ਪੋਟ ਮਿਲਿਆ, ਉਸ ਪੋਟ ਦੇ ਵਿੱਚ ਦਾਲ ਸੀਗੀ ਜੋ ਦਾਲ ਤਕਰੀਬਨ ਖਤਮ ਹੋਈ ਵਰਗੀ ਦਾਲ ਸੀਗੀ, ਅਤੇ ਮਤਲਬ ਇਹ ਤੋਂ ਇਹ ਚੀਜ਼ਾਂ ਪਤਾ ਲੱਗ ਰਹੀਆਂ ਸੀ। ਉਹ ਵੱਡਾ ਪੋਟ ਸੀ, ਕਾਫੀ ਵੱਡਾ ਪੋਟ ਹੈ, ਇੰਨਾ ਸਾਈਜ਼ ਹੋਏਗਾ ਪੋਟ ਦਾ। ਉਹ ਜਾਰਸ ਜਿਹੜੇ ਸੀਗੇ ਇਹਦਾ ਮਤਲਬ ਇੱਥੇ ਐਂਪਲ ਅਮਾਊਂਟ ਆਫ ਫੂਡ ਗ੍ਰੇਨ ਸੀਗੇ, ਕਿਉਂਕਿ ਜਦੋਂ ਲੜਾਈ ਸ਼ੁਰੂ ਹੁੰਦੀ ਹੈ ਫਿਰ ਹਥਿਆਰ ਵੀ ਚਾਹੀਦਾ, ਫਿਰ ਪਾਣੀ ਵੀ ਚਾਹੀਦਾ, ਫਿਰ ਤੁਹਾਨੂੰ ਖਾਣਾ ਵੀ ਚਾਹੀਦਾ, ਫਿਰ ਤੁਹਾਨੂੰ ਮਤਲਬ ਦਵਾਈ ਜੜੀ ਬੂਟੀ ਵੀ ਚਾਹੀਦੀ ਹੈ ਤਾਂ ਕਿ ਜੋ ਬੰਦਾ ਇੰਜਰਡ ਹੋ ਕੇ ਆ ਰਿਹਾ ਉਹ ਸਾਰੇ ਚਾਹੀਦੇ ਹਨ, ਅਤੇ ਇਹ ਸਾਰੀਆਂ ਚੀਜ਼ਾਂ ਇੱਥੇ ਉਪਲਬਧ ਕਰਵਾ ਦਿੱਤੀਆਂ ਗਈਆਂ ਸੀਗੀਆਂ ਤਾਂ ਕਿ ਜਦੋਂ ਮੁਗਲ ਫੌਜਾਂ ਨੇ ਇੱਥੇ ਅਟੈਕ ਕੀਤਾ, 3 ਜੰਗਾਂ ਲੜੀਆਂ ਗਈਆਂ, ਉਹਨਾਂ ਕੋਲ ਕੁਛ ਨਹੀਂ ਸੀ, ਜਿਹੜੀਆਂ ਫੌਜਾਂ ਆਈਆਂ ਉਹ ਕਿਉਂਕਿ ਇਸ ਏਰੀਆ ਦੇ ਵਿੱਚ ਖੂਹਾਂ ਦੇ ਉੱਪਰ ਵੀ ਉਹਨਾਂ ਨੇ ਕੰਟਰੋਲ ਕਰ ਲਿਆ, ਡੈਮਸ ਦੇ ਉੱਪਰ ਵੀ ਕੰਟਰੋਲ ਕਰ, ਪਾਣੀ ਦੇ ਉੱਪਰ ਸਿੱਖ ਫੌਜ ਨੇ ਕੰਟਰੋਲ ਕਰ ਲਿਆ, ਔਰ ਉਹ ਜਦੋਂ ਮਤਲਬ ਫੌਜਾਂ ਇੱਥੇ ਵੜੀਆਂ ਤਾਂ ਉਹਨਾਂ ਨੂੰ ਮਾਰ ਪਈ ਮੁਗਲਾਂ ਨੂੰ, ਇਸੀ ਇਹੀ ਦਾ ਰੀਜ਼ਨ ਹੈ ਕਿ 6 ਸਾਲ ਲੜਾਈ ਚੱਲਦੀ ਰਹੀ। ਪਰੰਤੂ ਇਹ ਵੀ ਕਿਹਾ ਜਾਂਦਾ ਹੈ ਕਿ ਬੜੀ ਜਲਦੀ ਇੱਕ ਕਿਲ੍ਹਾ ਖਾਲੀ ਕਰਾ ਦਿੱਤਾ ਗਿਆ, ਸਭ ਕੁਝ ਬੰਦਾ ਸਿੰਘ ਬਾਦਲ ਨੂੰ ਤੁਸੀਂ ਪੜ੍ਹ ਲਓ ਨਾ, ਜੇ ਚਿਤੌੜਗੜ੍ਹ ਨੂੰ 16 ਦਿਨ ਦੇ ਅੰਦਰ ਸੀਜ਼ਰ ਪਾ ਲਿਆ, 16 ਦਿਨ ਦੇ ਅੰਦਰ ਉਹ ਸਰੈਂਡਰ ਕਰ ਗਏ, ਇਹਦਾ ਮਤਲਬ ਉਸ ਕਿਲ੍ਹੇ ਦੇ ਅੰਦਰ 16 ਦਿਨ ਦਾ ਸਮਾਨ ਸੀ ਜੀ, ਔਰ ਜਦੋਂ ਸਮਾਨ ਮੁੱਕਣ ਲੱਗਾ ਉਹਨੇ ਸਰੈਂਡਰ ਕਰ ਦਿੱਤਾ। ਇਹੋ ਜਿਹੇ ਉਦਾਹਰਣ ਦੁਨੀਆਂ 'ਚ ਬਹੁਤ ਨੇ, ਇੱਥੇ ਕਿਉਂ ਨਹੀਂ 6 ਸਾਲ ਸਰੈਂਡਰ ਹੋਇਆ, 6 ਸਾਲ ਬਾਅਦ ਵੀ ਸਰੈਂਡਰ ਨਹੀਂ ਹੋਇਆ? ਉਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਇਸ ਕਿਲ੍ਹੇ ਤੋਂ ਬਾਹਰ ਸੀ, ਔਰ ਉਹਨਾਂ ਨੂੰ ਮੁਖਬਰੀ ਹੋ ਗਈ ਔਰ ਉਹ ਬਾਹਰ ਉੱਥੇ ਗੁਰਦਾਸ ਨਗਰ ਵਾਲੇ ਪਾਸੇ ਬਿਲਕੁਲ ਜੀ ਕਾਬੂ, ਨਹੀਂ ਤੇ ਇੱਥੇ ਤਾਂ 6 ਸਾਲ 60 ਸਾਲ ਲੜਾਈ ਹੁੰਦੀ, ਕੋਈ ਇੱਥੇ ਅਨਾਜ ਪੈਦਾ ਹੋ ਰਿਹਾ, ਜਿਵੇਂ ਲੋਹਗੜ੍ਹ ਸਥਾਪਿਤ ਹੋ ਚੁੱਕਾ, ਇੰਨੀ ਵੱਡੀ ਪ੍ਰਾਪਤੀ ਕੌਮ ਨੇ ਕੀਤੀ ਹੈ, ਤੁਸੀਂ ਦੱਸ ਰਹੇ ਹੋ ਕਿ ਇੰਨਾ ਕੁਝ ਐਸਟੈਬਲਿਸ਼ ਸੀਗਾ ਲੋਹਗੜ੍ਹ ਦੇ ਵਿੱਚ, ਫਿਰ ਇੱਕ ਬੜਾ ਵੱਡਾ ਸਵਾਲ ਸਾਡੇ ਸਾਹਮਣੇ ਖੜਾ ਕਿ ਗੁਰਦਾਸ ਨਗਰ ਦੀ ਗੜੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਵੇਂ ਗ੍ਰਿਫਤਾਰ ਕੀਤਾ ਗਿਆ? ਦੇਖੋ ਐਸਾ ਹੈ, ਮੁਖਬਰੀ ਚੱਲ ਰਹੀ ਸੀਗੀ, ਮੁਖਬਰੀ ਤਾਂ ਅਸੀਂ ਮੁਗਲਾਂ ਨੂੰ ਇਹ ਨਹੀਂ ਕਹਿ ਸਕਦੇ ਨਾ ਕਿ ਉਹ ਬਿਲਕੁਲ ਯੂਜ਼ਲੈਸ ਸੀਗੇ, ਉਹਨਾਂ ਦਾ ਵੀ ਬਹੁਤ ਵੱਡਾ ਇਨਫੋਰਮੇਸ਼ਨ ਨੈਟਵਰਕ ਸੀਗਾ ਬਿਲਕੁਲ ਜੀ, ਔਰ ਉਹ ਮੈਨੂੰ ਜੋ ਮੇਰੀ ਰਿਸਰਚ ਜਾਂ ਮੈਂ ਜਿੰਨੀ ਕੁ ਸਟੱਡੀ ਕੀਤੀ ਹੈ ਤਾਂ ਮੇਰੇ ਆਈਡੀਏ ਨਾਲ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਉਹਦੇ ਵਿੱਚ ਸਾਰੇ ਜਰਨੈਲ ਫੜੇ ਗਏ, ਔਰ ਉੱਥੇ ਬਹੁਤ ਵੱਡੇ ਕੋਈ ਪਲਾਨ ਤਿਆਰੀ ਕੀਤੀ ਜਾ ਰਹੀ ਸੀਗੀ ਕਿ ਮਤਲਬ ਅਸੀਂ ਕਿਸ ਤਰੀਕੇ ਨਾਲ ਅਲਟੀਮੇਟਲੀ ਦਿੱਲੀ 'ਤੇ ਅਟੈਕ ਕਰਨਾ ਜਾਂ ਕੋਈ ਹੋਰ ਮੁਗਲਾਂ ਦੀ ਫਾਈਨਲੀ ਜੜ ਪੱਟਣੀ ਹੈ, ਹੁਣ ਤਿਆਰੀ ਕਰੀਏ ਸਿਸਟਮ ਦੇ ਵਿੱਚ, ਉਹ ਘੇਰਾ ਪੈ ਗਿਆ ਉੱਥੇ, ਮੁਖਬਰੀ ਤੋਂ ਬਗੈਰ ਸੰਭਵ, ਮੁਖਬਰੀ ਹੋਈ ਉਹਦਾ ਉਹ ਘੇਰਾ ਪੈ ਗਿਆ, ਉਹ ਘੇਰਾ ਫਿਰ ਤੁਸੀਂ ਦੇਖੋ ਛੋਟੀ ਜਿਹੀ ਗੁਰਦਾਸ ਨੰਗਲ ਦੀ ਗੜੀ ਸੀਗੀ ਜਿਹਦੇ ਵਿੱਚ 8 ਮਹੀਨੇ ਮੁਗਲ ਫੌਜਾਂ ਨੂੰ ਮਤਲਬ 10,000 ਲੱਕੜਹਾਰੇ ਬੁਲਾਉਣੇ ਪਏ, ਫਿਰ ਉਹਨਾਂ ਸਫਾਈ ਕੀਤਾ ਜੰਗਲ, ਫਿਰ ਖਾਈ ਪੱਟੀ ਉਹਨਾਂ ਨੇ, ਔਰ ਫਿਰ ਵੀ ਉਹਨਾਂ ਦੀ ਹਿੰਮਤ ਨਹੀਂ ਸੀ ਨਜ਼ਦੀਕ ਚੱਲ ਜਾਣ, ਛੋਟੀ ਜਿਹੀ ਗੜੀ ਸਾਹਮਣੇ, ਔਰ ਜਿੱਥੇ ਲੋਹਗੜ੍ਹ ਐਡਾ ਵਿਸ਼ਾਲ ਸੀਗਾ ਮੁਗਲਾਂ ਤੋਂ ਜਾਣ ਦਾ ਮਤਲਬ ਹੀ ਨਹੀਂ। ਤੁਸੀਂ ਬਕਾਇਦਾ ਇਤਿਹਾਸ ਪੜ੍ਹਿਆ, ਇਤਿਹਾਸ ਗੋਨਾ ਵਾਚਿਆ, ਬਕਾਇਦਾ ਖੋਜ ਵੀ ਕਰਾ ਰਹੇ ਹੋ, ਇੱਕ ਪਾਸੇ ਗੁਰਦਾਸ ਨੰਗਲ ਦੀ ਗੜੀ ਹੈ, ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਸਮੇਂ ਤਾਂ ਕੋਈ ਤੁਹਾਨੂੰ ਐਵੀਡੈਂਸ ਮਿਲਿਆ ਇਤਿਹਾਸਕ ਸਰੋਤਾਂ ਵਿੱਚੋਂ ਜਾਂ ਉਸ ਸਮੇਂ ਵੀ ਲੋਹਗੜ੍ਹ ਦੇ ਉੱਪਰ ਕੀ ਕੁਝ ਵਾਪਰ ਰਿਹਾ ਸੀ? ਇੱਥੇ ਕਿਹਾ ਜੀ, ਲੋਹਗੜ੍ਹ ਦੇ ਕੰਟੀਨਿਊਸਲੀ ਲੜਾਈ ਚੱਲ ਰਹੀ ਹੈ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਕਿਉਂਕਿ ਸਿੰਸ ਬੁੱਕਸ 'ਚ ਚੀਜ਼ਾਂ ਅਵੇਲੇਬਲ ਨਹੀਂ ਸੀਗੀਆਂ ਤਾਂ ਮੈਂ ਆਪਣੇ ਸਟਾਫ ਨੂੰ ਲਾਤਾ ਕਿ ਫੋਨ ਕਰੋ ਹਰ ਪਿੰਡ ਦੇ ਵਿੱਚ ਸਰਪੰਚ ਨੂੰ, ਔਰ ਇਹ ਲੱਭੋ ਕਿ ਕੋਈ ਵੀ ਪੁਰਾਣੀ ਗੱਲ ਛੋਟੀ ਤੋਂ ਛੋਟੀ ਪਤਾ ਲੱਗੇ ਉਹ ਇਮੀਡੀਏਟਲੀ ਨੋਟ ਕਰ ਲਓ,
ਚਾਹੇ ਕੋਈ ਕਹੇ ਜੀ ਸਾਡੇ ਤੇ ਪਾਂਡਵ ਆਏ ਸੀ ਜੇ ਕੋਈ ਕਹੇ ਜੀ ਚਾਹੇ ਰਾਵਣ ਆਏ ਸੀ ਜਾਂ ਕੋਈ ਕਿਸੇ ਨੇ ਏ ਬੀ ਸੀ ਜੋ ਵੀ ਗੱਲ ਸੁਣਾਈ ਯਾਨੀ ਕਿ ਓਰਲ ਟ੍ਰੈਡੀਸ਼ਨ ਤੁਸੀਂ ਸਭ ਕੁਝ ਮੈਂ ਉਹਨਾਂ ਨੂੰ ਕਿਹਾ ਵੀ ਨੋਟ ਕਰ ਲਓ ਵਨ ਡੇ ਆਈ ਕੇਮ ਅਕ੍ਰੋਸ ਏ ਫੈਕਟ ਮੇਰੇ ਸਟੈਨੋ ਆ ਕੇ ਕਹਿੰਦੇ ਨੇ ਕਿ ਸੇਜ਼ ਕਿ ਸਰ ਇੱਕ ਬੰਦਾ ਕਹਿ ਰਿਹਾ ਕਿ ਮੱਸੇ ਰੰਗੜ ਦਾ ਮਹਿਲ ਹੈ ਮਛਰੌਲੀ ਅੱਛਾ ਅਬ ਨਾਓ ਦਿਸ ਇਜ਼ ਅ ਟਰਨਿੰਗ ਪੁਆਇੰਟ ਬਿਲਕੁਲ ਮੈਂ ਗੱਡੀ ਚੱਕੀ ਮਛਰੌਲੀ ਪਿੰਡ ਪਹੁੰਚ ਗਿਆ ਹੁਣ ਮਛਰੌਲੀ ਪਿੰਡ ਪਹੁੰਚ ਗਿਆ ਤਾਂ ਮਛਰੌਲੀ ਪਿੰਡ ਜਾਣ ਤੋਂ ਬਾਅਦ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਵੀ ਹਾਂਜੀ ਦਿਖਾਓ ਅਤੇ ਰੈੱਡ ਸਟੋਨ ਅਮੀਰ ਆਦਮੀ ਬਣਾਉਂਦਾ ਹੁੰਦਾ ਸੀ ਰੈੱਡ ਸਟੋਨ ਦੀ ਕਾਰਵ ਸਟੋਨ ਅਤੇ ਉੱਥੇ ਮਹਿਲ ਅੱਜ ਵੀ ਮਛਰੌਲੀ ਉਹਦੇ ਰੈਮੀਨੈਂਟਸ ਅਵੇਲੇਬਲ ਨੇ ਉਹ ਉਹਨੂੰ ਸਾਰਾ ਪਿੰਡ ਕਹਿੰਦਾ ਮੱਸੇ ਰੰਗੜ ਦਾ ਮਹਿਲ ਫਿਰ ਅਸੀਂ ਮੱਸੇ ਰੰਗੜ ਦੇ ਉੱਪਰ ਸਟੱਡੀ ਕਰਨੀ ਸ਼ੁਰੂ ਕੀਤੀ ਅਤੇ ਸਟੱਡੀ ਕਰਨ ਤੋਂ ਪਤਾ ਲੱਗਿਆ ਕਿ ਰੈਵਨਿਊ ਰਿਕਾਰਡ ਦੇ ਐਵੀਡੈਂਸਿਸ ਮਿਲ ਗਏ ਜਿਸ 'ਚ ਇਹ ਪਤਾ ਲੱਗ ਗਿਆ ਕਿ 85 ਪਿੰਡ ਰੰਗੜਾਂ ਦੇ ਵਸਾਏ ਕੇ ਸਿੱਖਾਂ ਦੇ ਕਤਲ ਕਰਨ ਵਾਸਤੇ ਇੱਥੇ 85 ਵਿਲੇਜਸ ਆਫ ਰੰਗੜ ਉਸੇ ਸਮੇਂ ਬਰਾਬਰ ਇੱਕ ਤਿਆਰੀ ਕਰ ਸ਼ੁਰੂ ਕਰ ਦਿੱਤੀ ਨਹੀਂ ਉਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਫੜੇ ਗਏ ਫਿਰ ਰੰਗੜ ਭੇਜੇ ਗਏ ਇੱਥੇ ਸਿੱਖਾਂ ਦੇ ਕਤਲ ਕਰਨ ਵਾਸਤੇ ਇਟ ਕੈਨ ਬੀ 1720 ਦਾ ਅਸੀਂ ਮੰਨ ਲੈਂਦੇ ਦੂਸਰੀ ਗੱਲ ਇਹਦੇ ਵਿੱਚ ਇਹ ਹੈ ਕਿ ਅਲਟੀਮੇਟਲੀ ਜਿੱਦਾਂ ਉੱਥੇ ਪਿੰਡ ਪੈਂਦਾ ਮਸਾਣਾ ਰੰਗੜਾ ਉਹ ਵੀ ਮੱਸੇ ਰੰਗੜ ਨੇ ਵਸਾਇਆ ਔਰ ਫਿਰ ਅਸੀਂ ਇਹਨਾਂ ਜਦੋਂ ਰੰਗੜਾਂ ਦੇ ਪਿੰਡ ਵਿਚਰਨੇ ਸ਼ੁਰੂ ਕੀਤੇ ਸਾਨੂੰ ਪਤਾ ਲੱਗਿਆ ਵੀ ਇੱਥੇ ਰੰਗੜਾ ਅੱਛਾ ਦੂਜੀ ਗੱਲ ਉੱਥੇ ਇਕੱਲੇ ਰੰਗੜਾਂ ਦੇ ਪਿੰਡ ਨਹੀਂ ਵਸਾਏ ਗਏ ਉੱਥੇ ਹੋਰ ਵੀ ਮੁਸਲਮਾਨ ਜਾਤੀਆਂ ਵਸਾਈਆਂ ਜਿੱਦਾਂ ਗੁੱਜਰ ਮੁਸਲਮਾਨ ਜੀ ਜੇ ਅਸੀਂ ਇਹ ਹਿਸਟਰੀ ਨੂੰ ਪੜ੍ਹੀਏ ਅਤੇ ਮੁਗਲਾਂ ਦਾ ਕੰਮ ਕਰਨ ਦਾ ਸਟਾਈਲ ਕੀ ਸੀਗਾ ਕਿ ਮੁਗਲ ਕੀ ਕਰਦੇ ਸੀਗੇ ਜਦੋਂ ਜਿਸ ਜਗ੍ਹਾ ਨੂੰ ਜਿੱਤ ਲੈਂਦੇ ਸੀਗੇ ਇਹ ਮੈਂ ਲਾਸਟ ਪੁਆਇੰਟ 'ਤੇ ਆ ਗਿਆ ਨਾ ਜੀ ਉਸ ਜਗ੍ਹਾ 'ਤੇ ਜਿੰਦੋਂ ਦਾ ਖਤਰਾ ਮਹਿਸੂਸ ਕਰਦਾ ਸੀਗਾ ਔਰ ਜਿੱਥੇ ਮੁਸਲਿਮ ਪਾਪੂਲੇਸ਼ਨ ਘੱਟ ਹੁੰਦੀ ਸੀਗੀ ਉੱਥੇ ਮੁਸਲਿਮ ਪਾਪੂਲੇਸ਼ਨ ਬਹੁਤ ਸਪੀਡ ਨਾਲ ਇਨਹੈਬਿਟੇਟ ਕੀਤੀ ਜਾਂਦੀ ਸੀਗੀ ਹੁਣ ਮੱਸਾ ਰੰਗੜ ਇੱਥੇ 30-35 ਸਾਲ ਇੱਥੇ ਲੱਗਿਆ ਰਿਹਾ ਉਹਨੇ ਜਾ ਕੇ ਅਲਟੀਮੇਟਲੀ ਜਿੰਨੀ ਸਿੱਖ ਪਾਪੂਲੇਸ਼ਨ ਕਤਲ ਕੀਤਾ ਔਰ ਜਿਹੜੇ ਉੱਥੇ ਗੁੱਜਰ ਮੁਸਲਮਾਨ ਸੀਗੇ ਉਹਨਾਂ ਨੂੰ ਇਹ ਗੱਲ ਕਹੀ ਵੀ ਇਹਨਾਂ ਕਿਲੇ ਦੀਆਂ ਨੀਵਾਂ ਪਾੜੋ ਇਹਦੇ ਥੱਲੇ 36 ਬਾਦਸ਼ਾਹੀਆਂ ਦਾ ਖਜ਼ਾਨਾ ਪਿਆ ਹੋਇਆ ਜੋ ਬਾਬਾ ਬੰਦਾ ਸਿੰਘ ਬਹਾਦਰ ਲੁੱਟ ਕੇ ਲੈ ਕੇ ਆਉਂਦਾ ਉਸ ਖਜ਼ਾਨੇ ਨੂੰ ਲੱਭਦੀ ਰਹੀ ਮੁਗਲ ਫੌਜ ਔਰ ਉਹ ਕੋਈ ਕਹਿੰਦਾ 3 ਕਰੋੜ ਸੀ ਕੋਈ ਕਹਿੰਦਾ 4 ਕਰੋੜ ਸੀਗਾ ਲੋਕਾਂ ਨੂੰ ਹਲੇ ਵੀ ਕੁਛ ਨਾ ਕੁਛ ਪੁਰਾਣੇ ਮੁਗਲਾਂ ਦੇ ਸਿੱਕੇ ਮਿਲ ਜਾਂਦੇ ਨੇ ਉੱਤੇ ਜਦੋਂ ਮਤਲਬ ਪੁਰਾਣੇ ਬਰਸਾਤਾਂ ਦੇ ਟਾਈਮ ਦੇ ਵਿੱਚ ਅਤੇ ਉਹ ਜਿਹੜੀ ਪਾਪੂਲੇਸ਼ਨ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਰੰਗੜਾਂ ਵਾਲੀ ਪਾਪੂਲੇਸ਼ਨ ਤਾਂ ਉੱਥੇ ਸ਼ਿਫਟ ਕਰਕੇ ਗੁੱਜਰ ਮੁਸਲਮਾਨ ਸੀ ਉਹ ਪਹਾੜਾਂ 'ਚ ਲੁੱਕ ਗਏ ਹਲੇ ਵੀ ਉਹ ਪਾਪੂਲੇਸ਼ਨ ਉਹ ਜਦੋਂ ਮਾਹੌਲ ਠੰਡਾ ਹੋਇਆ 1947 ਤੋਂ ਬਾਅਦ ਉਹ ਅੱਜ ਵੀ ਲੋਕ ਉੱਥੇ ਹੀ ਵਸਦੇ ਨੇ ਔਰ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਚੋਰ ਕਹਿੰਦੇ ਨੇ ਹਾਂ ਉਹ ਕਹਿੰਦੇ ਨੇ ਡਾਕੂ ਸੀ ਹਵਾ 'ਚ ਉੱਡਣ ਵਾਲਾ ਉਹਦਾ ਘੋੜਾ ਸੀ ਦਿੱਲੀ ਜਾਂਦਾ ਸੀ ਲੁੱਟ ਕੇ ਲੈ ਕੇ ਆਵਾ ਥਾ ਔਰ ਮਾਲ ਮਤਲਬ ਰਾਤ ਨੂੰ ਚੱਲ ਜਾਂਦਾ ਸੀਗਾ ਉੱਡ ਕੇ ਔਰ ਸਵੇਰੇ ਲੋਕੜ ਵਾਪਸ ਆ ਜਾਂਦਾ ਸੀ ਔਰ ਇਸਕੇ ਉੱਪਰ ਜਿਹਨੂੰ ਸਿਤਾਰਾਗੜ ਕਹਿੰਦੇ ਉਹਦੇ ਉੱਪਰ ਮਿਸਾਲ ਚੱਲਦੀ ਸੀ ਮਿਸਾਲ ਦੇ ਸਾਰੇ ਲੋਕੜ ਕਿਲੇ 'ਚ ਐਂਟਰ ਕਰਦਾ ਸੀਗਾ ਉੱਥੇ ਉਸ ਸਮੇਂ ਲੋਕਾਂ ਦੀ ਬੋਲੀ ਜੋ ਨਹੀਂ ਹੁਣ ਜੋ ਗੁੱਜਰ ਮੁਸਲਮਾਨਾਂ 'ਚ ਫੋਕਲੋਰ ਹੈ ਠੀਕ ਹੈ ਅਤੇ ਹੁਣ ਜਦੋਂ ਅਸੀਂ ਇਹ ਗੱਲ ਸਮਝ ਚੁੱਕੇ ਅੱਛਾ ਇਹੀ ਹਾਲ ਸਾਡੀ ਜਿਹੜੀ ਨਿਆਂਗ ਜਥੇਬੰਦੀ ਨੇ ਉੱਥੇ ਕਬਜ਼ਾ ਕੀਤਾ ਹੋਇਆ ਸਰਕਾਰੀ ਜ਼ਮੀਨ ਦੇ ਉੱਪਰ ਔਰ ਉਹ ਉਹਨਾਂ ਨੇ ਜਿਹੜੇ ਆਪਣੇ ਬੰਦੇ ਛੱਡੇ ਹੋਏ ਨੇ ਉਹ ਵੀ ਮਤਲਬ ਜਿਹੜੇ ਇਤਿਹਾਸਕਾਰ ਜਾਂ ਕੋਈ ਖੋਜੀ ਜਾਂਦਾ ਉਸ ਖੋਜੀ ਨੂੰ ਗੁੰਮਰਾਹ ਕਰਕੇ ਲੰਗਰ ਛਕਾ ਕੇ ਵਾਪਸ ਭੇਜ ਦਿੰਦੇ ਨੇ ਔਰ ਜੇ ਇਹਨਾਂ ਦੀ ਵੈਬਸਾਈਟ ਦੇਖੋ ਬੁੱਢਾ ਦਲ ਦੀਆਂ ਅਤੇ ਬੁੱਢਾ ਦਲ ਦੀ ਵੈਬਸਾਈਟ ਅੱਜ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਵਿਮਨਾਈਜ਼ਰ ਦੱਸ ਰਹੇ ਨੇ ਉਹ ਕਹਿੰਦਾ ਕੌਮ ਦੇ ਗੱਦਾਰ ਸੀਗੇ ਜਿਹੜੇ ਮਤਲਬ ਕੌਮ ਦੇ ਜਰਨੈਲ ਨੂੰ ਕੌਮ ਦਾ ਕਿਰਦਾਰ ਦੱਸ ਦੋ ਇਹ ਔਰ ਅੱਜ ਵੀ ਉਹਨਾਂ ਜੇ ਤੁਸੀਂ ਵੈਬਸਾਈਟਸ ਖੋਲ੍ਹ ਕੇ ਦੇਖੋ ਨਾ ਜੀ ਬਈ ਜੇ ਗੂਗਲ 'ਤੇ ਸਰਚ ਮਾਰੋ ਕ੍ਰਿਟੀਸਿਜ਼ਮ ਔਫ ਬਾਬਾ ਬੰਦਾ ਸਿੰਘ ਬਹਾਦਰ ਤਾਂ ਸਭ ਤੋਂ ਪਹਿਲੇ ਬੁੱਢਾ ਦਲ ਦੀ ਕਰਤੂਤ ਸਾਹਮਣੇ ਆ ਜਾਏਗੀ ਕਿ ਕਿਸ ਤਰੀਕੇ ਨਾਲ ਇਹ ਮਤਲਬ ਸਾਡੇ ਕੌਮ ਦੇ ਜਰਨੈਲ ਨੂੰ ਮਤਲਬ ਡਿਫੇਮ ਕਰ ਰਹੇ ਨੇ ਹੁਣ ਮੌਜੂਦਾ ਸਮੇਂ ਜੇਕਰ ਲੋਕੜ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਕਾਰਜ ਉੱਥੇ ਚੱਲ ਰਿਹਾ ਕਿਉਂਕਿ ਸਾਡੀਆਂ ਸੰਗਤਾਂ ਬੜੀਆਂ ਵਿਆਕੁਲ ਨੇ ਉਸ ਪਾਵਨ ਪਵਿੱਤਰ ਧਰਤੀ ਦੇ ਦੀਦਾਰ ਕਰਨ ਵਾਸਤੇ ਆਪਾਂ ਬੜੀ ਜਲਦੀ ਉਸ ਧਰਤੀ ਦੇ ਵੀ ਦਰਸ਼ਨ ਕਰਾਂਗੇ ਕਿਸ ਤਰ੍ਹਾਂ ਦਾ ਕਾਰਜ ਚੱਲ ਰਿਹਾ ਜੀ ਐਸਾ ਹੈ ਕਿ ਸਭ ਤੋਂ ਪਹਿਲੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਸ਼੍ਰੀ ਮਨੋਹਰ ਲਾਲ ਖੱਟਰ ਜੀ ਨੇ ਜਿੱਥੋਂ ਆਏ 2016 'ਚ ਸਭ ਤੋਂ ਪਹਿਲੇ ਉੱਥੇ ਅਪਰੋਚ ਰੋਡ ਨਹੀਂ ਸੀਗੀ ਅਪਰੋਚ ਰੋਡ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਉੱਥੇ ਹੁਣ ਪੁਲੀਆਂ ਵਗੈਰਾ ਬਣਨੀਆਂ ਸ਼ੁਰੂ ਹੋ ਗਈਆਂ ਨੇ ਵਿਦ ਇਨ 2 ਜਾਂ 3 ਮੰਥਸ ਉੱਥੇ ਕਾਰਪਟਿੰਗ ਹੋ ਜਾਏਗੀ ਰੋਡ ਦੇ ਉੱਪਰ ਇਸ ਤੋਂ ਇਲਾਵਾ ਨਿਆਂਗ ਜਥੇਬੰਦੀ ਨੇ ਸਰਕਾਰੀ ਜ਼ਮੀਨ 'ਤੇ ਕਬਜ਼ਾ ਕੀਤਾ ਹੋਇਆ ਜਦਕਿ ਉਹਨਾਂ ਕੋਲ 1 ਏਕੜ ਜ਼ਮੀਨ ਆਪਣੀ ਵੀ ਹੈ ਔਰ ਨਿਆਂਗ ਬਲਬੀਰ ਸਿੰਘ ਜੀ ਇਹ ਗੱਲ ਕਹਿੰਦੇ ਨੇ ਵੀ ਮੇਰੇ ਕੋਲ ਕਰੋੜਾਂ ਰੁਪਏ ਨੇ ਔਰ ਅਸੀਂ ਕੌਮ ਦੇ ਮੁਖੀ ਹਾਂ ਜਾਂ ਜੋ ਵੀ ਆਪਣਾ ਕਲੇਮ ਕਰਦੇ ਨੇ ਲੇਕਿਨ ਉਹਨਾਂ ਨੇ ਅੱਜ ਤੱਕ ਉੱਥੇ 1 ਇੱਟ ਨਹੀਂ ਲਾਈ ਔਰ ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 2007 ਦੀ ਜ਼ਮੀਨ ਲਿੱਤੀ ਹੋਈ ਸੀਗੀ
ਔਰ ਜਦੋਂ ਅਸੀਂ ਬਹੁਤ ਸ਼ੋਰ ਮਚਾਇਆ ਰੌਲਾ ਪਾਇਆ ਤਾਂ ਹੁਣ ਉਹਨਾਂ ਨੇ ਵੀ 2017 ਦੇ ਵਿੱਚ 10 ਸਾਲ ਬਾਅਦ ਕੰਮ ਸ਼ੁਰੂ ਕਰਤਾ। ਇਹ ਤੋਂ ਇਲਾਵਾ ਤੀਸਰੀ ਸੰਸਥਾ ਹੈਗੀ ਹੈ ਪਾਉਂਟਾ ਸਾਹਿਬ ਕਮੇਟੀ, ਜੋ ਕਿ 2004 ਦੇ ਵਿੱਚ ਮੇਨ ਕਿਲ੍ਹੇ ਦੇ ਵਿੱਚ ਉਹਨਾਂ ਨੇ 1 ਏਕੜ ਜ਼ਮੀਨ ਉਹਨਾਂ ਨੇ ਫੋਰੈਸਟ ਡਿਪਾਰਟਮੈਂਟ ਤੋਂ ਅਲੋਟ ਕਰਾਈ ਹੈ, ਲੇਕਿਨ ਉਹਨਾਂ ਨੇ ਵੀ ਇੱਕ ਕਿੱਟ ਨਹੀਂ ਲਾਈ। ਅਤੇ ਮੈਂ ਵੀਰ ਜੀ ਨੇ ਇਹੀ ਗੱਲ ਕੀਤੀ, ਜਿੱਦਾਂ ਲੱਖੀ ਸ਼ਾਹ ਵਣਜਾਰੇ ਦੇ ਉੱਪਰ ਇੱਕ ਕਹਾਵਤ ਬਣੀ ਹੈ, ਕਹਿੰਦਾ ਘਰ ਫੂਕ ਤਮਾਸ਼ਾ ਦੇਖਣਾ, ਤਾਂ ਉਹ ਭਾਈ ਲੱਖੀ ਰਾਏ ਵਣਜਾਰੇ ਨੇ ਵੀ ਘਰ ਫੂਕ ਕੇ ਤਮਾਸ਼ਾ ਦੇਖਿਆ ਸੀ। ਅਤੇ ਅਸੀਂ ਵੀ ਵੀਰ ਜੀ ਨੂੰ ਕਹਿੰਦਾ ਜੀ ਬਣਨਾ ਤਾਂ ਫਿਰ ਉਹਨਾਂ ਦੇ ਸ਼ਗਿਰਦ ਹੀ ਬਣਨਾ ਪਏਗਾ, ਭਾਈ ਲੱਖੀ ਰਾਏ ਵਣਜਾਰੇ ਵਰਗਾ, ਵੀ ਆਪਣੇ ਆਪਣੇ ਜੇਬਾਂ 'ਚੋਂ ਪੈਸੇ ਕੱਢੋ ਅਤੇ ਤਾਂ ਆਪਣੀ ਜ਼ਮੀਨ ਖਰੀਦੋ, ਕਿਉਂਕਿ ਬਾਕੀਆਂ ਨੇ ਤਾਂ ਕੁਛ ਕਰਨਾ ਨਹੀਂ। ਅਤੇ ਅਸੀਂ ਫਿਰ ਅਲਟੀਮੇਟਲੀ ਇੱਕ ਇੱਕ ਗੁਰਦੁਆਰਾ ਸਾਹਿਬ, ਇੱਕ ਐਗਜ਼ੀਬਿਸ਼ਨ ਹਾਲ, ਲਿਵਿੰਗ ਰੂਮਸ ਔਰ ਸਿੱਖ ਸਟੱਡੀ ਸੈਂਟਰ, ਇਸ ਤਰ੍ਹਾਂ ਦੇ ਉੱਦਮ ਵਾਸਤੇ ਇੱਕ ਪੂਰਾ ਸ਼ਹਿਰ ਸਥਾਪਿਤ ਕਰਨਾ, ਅਸੀਂ ਉੱਥੇ ਮੌਕੇ ਦੇ ਉੱਪਰ ਕੰਮ ਸ਼ੁਰੂ ਕਰਤਾ ਹੈ। ਇੱਕ ਛੋਟੀ ਜਿਹੀ ਲੈਂਡ ਪਰਚੇਸ ਕਰ ਲਈ ਹੈ, ਔਰ ਜਦੋਂ ਗੱਲ ਨੀਂਹ ਪੱਥਰ ਰੱਖਣ ਦੀ ਆਈ ਤਾਂ ਨੀਂਹ ਪੱਥਰ ਰੱਖਣ ਦੀ ਆਈ ਤਾਂ ਫਿਰ ਇਹ ਵਿਚਾਰ ਕਰਨ ਲੱਗੇ ਵੀ ਨੀਂਹ ਪੱਥਰ ਰੱਖੇ ਕੌਣ, ਤੇ ਸਾਡੇ ਕੋਈ ਜਿਹੜਾ ਰੱਖੇਗਾ ਮੋਹਰ ਲੱਗ ਜਾਏਗੀ ਵੀ ਨਾ ਵੱਲੋਂ ਹੈ। ਨਹੀਂ ਉਹ ਵੀ ਨਹੀਂ, ਗੱਲ ਇਹ ਸੀਗੀ ਕਿ ਨੀ ਏਡੀ ਵੱਡੀ ਖਾਲਸਾ ਰਾਜ ਦਾ, ਦੁਨੀਆ ਸਭ ਤੋਂ ਵੱਡੇ ਕਿਲ੍ਹੇ ਦੇ ਰਿਵਾਈਵਲ ਦਾ ਜਾਂ ਉਹਦੀ ਪੁਨਰਸਾਰੀ ਦਾ ਕੰਮ ਕਰਨ ਲੱਗਿਆ ਤਾਂ ਕੌਣ ਆਏਗਾ ਨੀਂਹ ਪੱਥਰ ਰੱਖਣ ਵਾਸਤੇ? ਤਾਂ ਅਸੀਂ ਕਈਆਂ ਦਾ ਸਲਾਹ ਕੀਤੀ, ਮੈਂ ਨਾਮ ਨਹੀਂ ਕੋਟ ਕਰਾਂਗਾ, ਕਹਿੰਦਾ ਇਹਨੂੰ ਬੁਲਾ ਲਓ, ਉਹਨੂੰ ਬੁਲਾ ਲਓ, ਉਹਨੂੰ ਹੈੱਡ ਗ੍ਰੰਥੀ ਨੂੰ ਬੁਲਾ ਲਓ, ਜਥੇਦਾਰ ਨੂੰ, ਫਲਾਂ ਨੂੰ ਬੁਲਾ ਲਓ, ਇੱਦਾਂ ਮਤਲਬ ਅਲੱਗ ਅਲੱਗ। ਫਿਰ ਮੈਨੂੰ ਲੱਗਿਆ ਵੀ ਇਹਨਾਂ ਲੋਕਾਂ ਦਾ ਨਾ ਕੌਮ ਵਾਸਤੇ ਕੋਈ ਯੋਗਦਾਨ ਨਹੀਂ ਹੈ, ਔਰ ਸਾਨੂੰ 5 ਕਿਰਤੀ ਸਿੱਖ ਅਤੇ 5 ਕਿਰਤੀ ਬੀਬੀਆਂ ਬੁਲਾਉਣੀਆਂ ਚਾਹੀਦੀਆਂ ਨੇ। ਕੀ ਬਾਤ ਹੈ! ਅਤੇ ਅਸੀਂ 5 ਕਿਰਤੀ ਸਿੱਖ, ਕੁਛ 2 ਸਿੱਖ ਆਪਣੇ ਯੂਪੀ ਤੋਂ ਆਏ ਰਹਿਣਾ ਪਿੰਡ ਤੋਂ, ਬਾਕੀ ਯਮੁਨਾਨਗਰ ਜ਼ਿਲ੍ਹੇ ਤੋਂ ਆਏ, 5 ਬੀਬੀਆਂ ਆਈਆਂ, ਔਰ ਪਲੇਟ ਦੇ ਉੱਪਰ ਇਹ ਲਿਖਿਆ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਨੀ ਨੀਵ ਦੇ ਕਿਲ੍ਹਾ ਲੋਹਗੜ੍ਹ ਦੀ ਪੁੰਨ ਅਨੁਸਾਰੀ 5 ਕਿਰਤੀ ਸਿੱਖਾਂ ਦੁਆਰਾ ਇਹ ਪਤਨੀ ਪੱਥਰ ਰੱਖਿਆ। ਕੀ ਬਾਤ ਹੈ! ਸੱਚਮੁੱਚ ਗਗਨਦੀਪ ਸਿੰਘ ਜੀ, ਇਹ ਤੁਹਾਡੀ ਪੂਰੀ ਟੀਮ ਨੂੰ ਸਲਾਮ, ਅਕਾਲ ਚੈਨਲ ਵੱਲੋਂ, ਅਕਾਲ ਚੈਨਲ ਪੂਰੀ ਟੀਮ ਦੇ ਵੱਲੋਂ, ਜੋ ਤੁਸੀਂ ਮਕਸਦ ਨਾਲ ਚੱਲ ਰਹੇ ਹੋ, ਹਾਲਾਂਕਿ ਕੋਈ ਕਮਾਉਣਾ ਨਹੀਂ, ਬਸ ਕੇਵਲ ਅਤੇ ਕੇਵਲ ਗੁਰੂ ਨਾਨਕ ਦਾ ਮਿਸ਼ਨ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਤੋਰਿਆ ਸੀ, ਉਸ ਮਿਸ਼ਨ ਨੂੰ ਸਮਾਨਤਾ ਸਾਹਮਣੇ ਲੈ ਕੇ ਜਾਣਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਸੀਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ, ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਘਰ ਘਰ ਹੋਵੇ, ਲੋਹਗੜ੍ਹ ਦੀ ਗੱਲ ਕੇਵਲ ਹਰਿਆਣੇ ਤੱਕ ਸੀਮਤ ਨਾ ਰਹਿ ਜਾਵੇ, ਲੋਹਗੜ੍ਹ ਸਮੁੱਚੀ ਕਾਇਨਾਤ ਦਾ ਕੇਂਦਰੀ ਸਥਾਨ ਬਣ ਜਾਵੇ, ਲੋਕ ਉੱਥੇ ਆਉਣ, ਨਤਮਸਤਕ ਹੋਣ, ਸਟੱਡੀ ਕਰਨ, ਆਪਣੀ ਵਿਰਾਸਤ ਨਾਲ ਜੁੜਨ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇੱਕ ਮੈਂ ਆਪਣੇ ਦੋਸਤਾਂ ਨੂੰ, ਆਪਣੇ ਦਰਸ਼ਕਾਂ ਨੂੰ ਵਾਅਦਾ ਕਰਨਾ ਚਾਹਾਂਗਾ, ਅਗਲੇ ਐਪੀਸੋਡ 'ਚ ਆਪਾਂ ਦੀਦਾਰ ਕਰਾਂਗੇ ਲੋਹਗੜ੍ਹ ਦੀ ਧਰਤੀ ਅਤੇ ਨਾਲ ਸਾਡੇ ਪਤਵੰਤੇ ਸੱਜਣ ਹੋਣਗੇ, ਦੇਖਾਂਗੇ ਉਸ ਧਰਤੀ ਦੇ ਉੱਪਰ ਸੱਚਮੁੱਚ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜਧਾਨੀ ਸਟੈਬਲਿਸ਼ ਕੀਤੀ ਸੀ। ਫਿਲਹਾਲ ਅੱਜ ਇੰਨਾ ਹੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।